ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਸ ਲੈਸਨ ਵਿੱਚ ਅਸੀਂ ਸਿੱਖਾਂਗੇ ਹੈਡ ਦੇ ਬਾਰੇ। ਪਿਛਲੇ ਲੈਸਨ ਵਿੱਚ ਅਸੀਂ ਹੈਜ਼ ਤੇ ਹੈਵ ਬਾਰੇ ਸਿੱਖ ਚੁੱਕੇ ਹਾਂ। ਹੈਡ ਨੂੰ ਭੂਤਕਾਲ ਵਿੱਚ ਯਾਨੀ ਕਿ ਪਾਸਟ ਟੈਂਸ ਵਿੱਚ ਵਰਤੋਂ ਕੀਤੀ ਜਾਂਦੀ ਹੈ ਤੇ ਇਸ ਵਾਕਾਂ ਦੇ ਵਿੱਚ ਵੀ ਹੈਜ਼ ਅਤੇ ਹੈਵ ਵਾਂਗ ਹੀ ਸਬਜੈਕਟ ਨੂੰ ਧਿਆਨ ਵਿੱਚ ਰੱਖ ਕੇ ਨਹੀਂ ਰੱਖਣਾ ਪੈਂਦਾ, ਕਿਉਂਕਿ ਸਬਜੈਕਟ ਕੋਈ ਵੀ ਹੋਵੇ, ਚਾਹੇ ਹੀ ਹੋਵੇ, ਸ਼ੀ, ਇਟ, ਆਈ, ਵੀ, ਯੂ, ਦੇ, ਚਾਹੇ ਕੋਈ ਹਰਪਾਲ, ਕੋਈ ਪਰਸਨ ਹੋਵੇ, ਕਿਸੇ ਦਾ ਵੀ ਨਾਮ ਪ੍ਰੂਵਲ ਭਾਵ ਹਰ ਕਿਸਮ ਦੇ ਕਰਤਾ ਨਾਲ ਹੈਡ ਹੀ ਵਰਤਿਆ ਜਾਂਦਾ ਹੈ। ਨਾਮਵਾਚਕ ਦੇ ਵਿੱਚ ਹੈਡ ਦੇ ਨਾਲ ਨੋਟ ਲਗਾਇਆ ਜਾਊਗਾ ਤੇ ਜਿਵੇਂ ਕਿ ਪ੍ਰਸ਼ਨਵਾਚਕ ਜੇ ਹੋਊਗਾ ਤੇ ਉੱਥੇ ਹੈਡ ਦੀ ਵਰਤੋਂ ਪਹਿਲਾਂ ਕੀਤੀ ਜਾਊਗੀ। ਪਿਛਲੇ 4-5 ਲੈਸਨਾਂ ਵਿੱਚ ਅਸੀਂ ਦੇਖਿਆ ਹੈ ਕਿ ਕਿਵੇਂ ਅਸੀਂ ਵਾਕ ਬਣਾਉਣੇ ਨੇ, ਚਾਹੇ ਇਜ਼, ਐਮ, ਆਰ ਹੋਣ, ਚਾਹੇ ਵਾਜ਼, ਵਰ ਹੋਵੇ, ਚਾਹੇ ਹੈਜ਼, ਹੈਡ ਹੋਵੇ। ਤੁਹਾਡੀ ਸਕਰੀਨ 'ਤੇ ਕੁਝ ਗੱਲਾਂ ਲਿਖੀਆਂ ਨੇ ਜਿਹੜੀਆਂ ਕਿ ਧਿਆਨ ਰੱਖਣ ਯੋਗ ਗੱਲਾਂ ਨੇ ਵਾਕ ਨੂੰ ਬਣਾਉਣ ਦੇ ਲਈ। ਉਹਦੀ ਤੁਸੀਂ ਪ੍ਰੈਕਟਿਸ ਜ਼ਰੂਰ ਕਰਨੀ ਹੈ ਤੇ ਉਹਨੂੰ ਆਪਣੀ ਰੋਜ਼ਮਰਰਾ ਜ਼ਿੰਦਗੀ ਵਿੱਚ ਉਪਯੋਗੀ ਲਿਆਉਣ ਦੇ ਲਈ, ਤਾਂ ਕਿ ਤੁਹਾਡੀ ਹੈਲਪ ਹੋ ਸਕੇ।
ਜੀ।